अस्सलाम वालेकुम। मैं ना अगे एक टिकटॉक ते वीडियो पोस्ट कीती है साउथ अफ्रीका विच जिहड़े पाकिस्तानी पेपरां दी वजह तों परेशान ने, स्टक होए ने। आ भरा ने विच कमेंट कीता है, ओ सर अल्लाह दा शुक्र अदा करो क्यों मरु मरु पे कर दियो। भाईजान फेसबुक ते मेरा पेज है, ओहदे विच बड़े सारे पाकिस्तानी मैनूं इनबॉक्स विच मैसेज करदे ने, पेपर कदों खुलने ने, बड़े परेशान ने, अपनियां परेशानियां दसदे ने। ते एक बंदा जिहड़ा अपनी परेशानी पे दसदा सी, आंदा सी ओहदा दोस्त से एक महीने डेढ़ दे विच पहला ओहदी वालदा फोत हुई है, फिर ओहदा वालद फोत होया। हुण मैनू तुसीं इस कमेंट दा जवाब दिया, जे ओह मरू मरू ना करे ते की करे, ओह किहड़े पासे जाए, पेपर ओहदे कोल नहीं, पाकिस्तान ओह नहीं जा सकदा। ते जे तुसीं मेरी गल कर रहे हो ते अलहमदुल्ला मैं रब दा बड़ा शुक्र अदा करना, पिछले 11-12 साल तो हर साल मैं पाकिस्तान जा रहा, 3-4 महीने रह के पाकिस्तान ते वापस आउंदा। ए 2-2.5 महीने होए ने मैं पाकिस्तान गया, ऐसा चक्कर ला के ते हुण ही मैं आया। कल फिर मैं टिकट लैके जाना चाहां ते फिर जा सकना। ਇਹ ਗੱਲ ਮੈਂ ਉਹਨਾਂ ਭਰਾਵਾਂ ਦੀ ਕੀਤੀ ਹੈ ਜਿਹੜੇ ਮੈਨੂੰ ਇਨਬਾਕਸ ਵਿੱਚ ਮੈਸੇਜ ਕਰਦੇ ਨੇ, ਸਾਊਥ ਅਫਰੀਕਾ ਦੇ ਵਿੱਚ ਬੜੇ ਪਰੇਸ਼ਾਨ ਨੇ। ਇੱਕ ਹੋਰ ਭਰਾ ਨੇ ਕਮੈਂਟ ਕੀਤੀ ਆ, ਅਸੀਂ ਵਾ ਸਾਊਥ ਅਫਰੀਕਾ ਤੁਸੀਂ ਕਿਹੜਾ ਲੀਗਲ ਰਸਤੇ ਨਾਲ ਗਏ ਹੋ, ਜਾਂ ਸਾਊਥ ਅਫਰੀਕਾ ਤੁਹਾਨੂੰ ਕਿਹੜਾ ਸੱਦਾ ਘੱਲੇ ਆ ਅਸੀਂ। ਤੇ ਮੇਰਾ ਭਰਾ ਅਰਬ ਕੰਟਰੀ ਤੋਂ ਇਲਾਵਾ ਜਿੰਨੇ ਪਾਕਿਸਤਾਨੀ ਯੂਰਪ ਵਿੱਚ, ਅਮਰੀਕਾ, ਕੈਨੇਡਾ ਵਿੱਚ ਜਾ ਕੇ ਤੇ ਉੱਥੇ ਰਹਿ ਰਹੇ ਨੇ, ਸਾਰੇ ਡੰਕੀਆਂ ਲਾ ਗਏ ਨੇ, 90% ਡੰਕੀਆਂ ਲਾ ਗਏ ਨੇ, ਕੋਈ 10% ਹੋਣ ਦੇ ਜਿਹੜੇ ਵੀਜ਼ੇ ਲਾ ਗਏ ਹੋਣ ਤੇ। ਸਾਡੇ ਪਾਕਿਸਤਾਨੀ ਤੇ ਜਨਾਬ ਵਾਲ ਦੀ ਨਾ ਇਹ ਖੱਲ ਉਤਾਰਦੇ ਨੇ, ਕੋਈ ਪਤਾ ਨਹੀਂ, ਜਿੱਥੇ ਵੀ ਜਿਸ ਵੇਲੇ ਮਰਜ਼ੀ ਕਰਦੇ ਨੇ ਕਮੈਂਟ ਜਿਹੜਾ ਤੁੰ ਸੜਦੇ ਨੇ। ਬਈ ਤੇ ਲੱਗਦੀ ਗੱਡੀ ਜਿਹੜੀ ਹੈ ਨਾ ਉਹਨੂੰ ਵੀ ਨਾਲ ਚਰੀਟ ਮਾਰ ਜਾਂਦੇ ਨੇ। ਤੇ ਦੂਜੀ ਗੱਲ ਇਹ ਵਾ, ਮੌਲਾ ਅਲੀ ਦਾ ਫਰਮਾਨ ਨੇ, ਇਨਸਾਨ ਤੇ ਹਰ ਕੋਈ ਆਪਣੇ ਵਾਸਤੇ ਜਿਉਂਦਾ ਹੈ, ਪਰ ਅਸਲ ਇਨਸਾਨ ਉਹ ਹੁੰਦਾ ਹੈ ਜਿਹੜਾ ਦੂਸਰੇ ਇਨਸਾਨਾਂ ਦਾ ਦੁੱਖ ਦਰਦ ਮਹਿਸੂਸ ਕਰਕੇ ਦੇ ਜੀਵੇ। ਤੇ ਮੈਂ ਉਹਨਾਂ ਪਰਦੇਸੀਆਂ ਵਾਸਤੇ ਆਵਾਜ਼ ਉਠਾਈਏ, ਆਪਣੇ ਵਾਸਤੇ ਨਹੀਂ। ਚਲੋ ਮੈਂ ਵੀ ਬਾਹਰ ਹਾਂ, ਮੈਨੂੰ ਵੀ ਵਿੱਚ ਗਿਣ ਲਓ, ਹੋਰ ਮੇਰਾ ਕੋਈ ਮਕਸਦ ਨਹੀਂ। ਜਜ਼ਾਕ ਅੱਲਾ। ਗੱਲ ਬੁਰੀ ਲੱਗੇ ਹੋਵੇ ਤੇ ਮਾਜ਼ਰਤ ਕਰਨਾ, ਮਿਹਰਬਾਨੀ।